हेलो गाइस भाई यूट्यूब वाले हो, क्या हाल चाल? ठीक ठाक भाई सारे? फाइनली होना चाहिए अपना लैपटॉप जो काम कर रहे थे, तो मम्मी ने परौंठे बनाए हैं, परौंठे से चाह खा रहे हैं। तो हूँ असं जा रहे हैं दशमेश स्कूल से, एनुअल फंक्शन हो रहा है उत्थे चलते हैं, उत्थे तुहानू पूरा व्यू दसते हैं। हाँ देखो जी फाइनल से तैयार हो गए, जल्द जल्द असं निकाली हैं, फाइनल तैयार होने पापा चंडे जा रहे हैं। हूँ दशमेश स्कूल के एनुअल फंक्शन है, अज उ जा रहे हैं। सरदार परमजीत सिंह मक्कड़ जी ने मैसेज आया सगा, कहने उत्थे प्रोग्राम चल रहा है तो आ जाओ। मैं क्या चलो फिर चलीए, अज तुहानू उत्थे दा पूरा व्यू दसदे हैं। तो हूँ तैयार तो हो गया, हूँ मैं बूट पा लग्या, बस बूट बूट पाते फिर चलते हैं। तो तुहानू पूरा व्यू दसदे हैं एनुअल फंक्शन का, बच्चे बुच्चे डांस डूंस करते हैं। देखो जी हुण असीं पहुँच चुके हैं दशमेश पब्लिक हाई स्कूल रोपड़। हुण चलदे अगे, अज एनुअल फंक्शन है, पूरा दस दे व्यू। हले तां तैयारियां चल रही हैं, देखो आ देखो जी हुण फाइनली असीं हुण दशमेश स्कूल कोल आ गए हैं। इत्थे हले प्रोग्राम स्टार्ट हो रहा है, सारे आ रहे हैं, स्टार्ट हो गए हैं स्कूल दे विच। फिर जिवें स्कूल च सारे आउंदे फिर तुहानूं असीं फंक्शन दिखाउंदे पूरा। स्टार्ट हो जा रहा प्रोग्राम, 5 मिनट के अंदर अंदर फंक्शन स्टार्ट हो रहा है। तो साडे सरदार परमजीत सिंह मक्कड़ जी आ चुके हैं इतने, तो हम अभी दस दें तुम पूरा व्यू दस इतने का स्कूल का। सारे बच्चे तैयार तो हो गए हैं, तो जमें फंक्शन स्टार्ट होता अभी नाल तुम दसते हैं। एंड प्रेसिडेंट ऑफ म्यूनसिपल काउंसिल रोपड़ मास्टर अमरीत सिंह जी, एक्सएमसी एंड ऑल्सो प्रेसिडेंट ऑफ DPS school committee. Now, can I expect a huge round of applause? Yes, clapping. Thank you so much, audience. Now, I hope the program will be successful and you will definitely enjoy it.
श्रीमान जी, हर किसी को यहाँ मुस्कुराहट मिली। Yes, dear audience, we were eagerly waiting for has now reached among us. Let's welcome them. Our today's honorable chief guest, Dr. Daljeet Singh Ji Cheema, ex-education minister, Punjab, with a loud round of applause. We are चरणों को करके सजदा, खुशियों से भरी महफिल का आगाज करते हैं. Yes, now we are going to start our traditional lamp lighting ceremony as a tribute to Master. To the lamp lighting ceremony, I request you all to bless us. Namaste, Shri Devi. प्राइस बूज देने का सिलसिला चल रहा है, प्राइस बूज दे रहे सारे बच्चों ने, थोड़ी जी माइक से प्रॉब्लम आ रही है। अजीत पाल सिंह जी, प्लीज कम ऑन स्टेज। इसके प्रत्यक्ष उदाहरण है, लेकिन आज
उसकी तस्वीर इससे बिल्कुल अलग है। है कीमती बच्चे फिर भी जो नंगे पैर ये सड़कों पर भीख मांगते हैं, अपनी किस्मत की रेखा छोटे बर्तनों में घिसते हैं, घर बाजार वासना के हाथों रोज बिकते हैं। हम रोज ये सुनते पढ़ते और देखते और सो जाते हैं। बच्चों से मत काम करवाओ, नन्हे हाथों को न दुख पहुंचो, बाल व्यापार की रोकथाम हम सब मिलकर करेंगे काम। ਸਾਰਿਆਂ ਵਿੱਚ ਸਾਡੇ ਪਰਮਜੀਤ ਸਿੰਘ ਮੱਕੜ,
ਸਾਬਕਾ ਪ੍ਰਧਾਨ ਨਗਰ ਕੌਂਸਲ ਮਾਸਟਰ ਅਮਰੀਕ ਸਿੰਘ, ਰਾਣਾ ਪ੍ਰਤਾਪ ਸਿੰਘ ਜੀ, ਧਰੋਹਰ ਸਾਹਿਬ, ਬਾਬਾ ਸਿੰਘ ਜੀ, ਸਾਡਾ ਸਾਰਾ ਸਟਾਫ ਐਨ ਏ ਬੀ ਐਡ ਇਹ ਤੋਂ ਘੱਟ ਨਹੀਂ ਹੈ ਕੋਈ ਵੀ, ਵੈਲ ਕੁਆਲੀਫਾਈਡ ਔਰ ਬੇਨਤੀ ਹੈ, ਸਿੰਸੀਅਰ ਹੈ, ਔਰ ਆਪਣੇ ਕੰਮ ਦੇ ਲਈ ਤੁਸੀਂ ਘੰਟਾ ਕੁ ਨਹੀਂ ਬੈਠ ਕੇ ਕਦੀ ਗੱਲਾਂ ਕਰਦਾ ਨਜ਼ਰ ਨਹੀਂ ਆਊਗਾ ਕੋਈ ਵੀ, ਅਤੇ ਮੈਨੂੰ ਮਾਣ ਹੈ ਇਹਨਾਂ 'ਤੇ। ਅਤੇ ਇਸ ਤਰ੍ਹਾਂ ਹੀ ਸਾਡੇ ਕੋਲ ਜਿਹੜਾ ਪੜ੍ਹਾਈ ਦੇ ਵੀ ਮੈਂ ਉਹਦੇ 'ਤੇ ਮੈਂ ਤੁਹਾਨੂੰ ਗੱਲ ਕਰਾਂ, ਪੜ੍ਹਾਈ ਵਿੱਚ ਸਾਡੇ ਬੱਚੇ ਜਿਹੜੇ ਬੋਰਡ ਦੀਆਂ ਪ੍ਰੀਖਿਆ ਹੁੰਦੇ ਆ ਉਹਨਾਂ ਵਿੱਚ 70 ਤੋਂ 82% ਦੇ ਵਿੱਚ ਜਿੱਤਦੇ ਆ, ਚਾਹੇ ਗਿਰਦੇ ਆ, ਚਾਹੇ ਜਿੱਤਦੇ ਆ, ਇਹ ਤੋਂ ਘੱਟ ਨੰਬਰ ਕਦੇ ਨਹੀਂ ਆਉਂਦੇ। ਫਿਰ ਸਾਡਾ ਬੱਚਾ ਕਦੀ ਹੁੰਦਾ ਹੀ ਨਹੀਂ ਹੈਗਾ। ਪੜ੍ਹਾਈ ਦੇ ਪੱਖੋਂ ਸਾਡਾ ਸਟਾਫ ਇੰਨੀ ਮਿਹਨਤ ਜ਼ਿਆਦਾ ਕਰਵਾਉਂਦਾ ਹੈ ਕਿ ਹਰ ਉਹਦੇ ਵਿੱਚ ਫੀਲਡ ਦੇ ਵਿੱਚ ਅਤੇ ਸਪੋਰਟਸ ਬਾਰੇ ਵੀ ਚਾਹੇ ਸਾਨੂੰ ਪ੍ਰੋਬਲਮ ਹੈ ਤਾਂ ਸਾਨੂੰ ਮਾਣ ਹੈ, ਸਾਡੇ 6 ਬੱਚੇ ਸਪੋਰਟਸ ਅਕੈਡਮੀ ਜਲੰਧਰ ਵਿੱਚ ਪਿਛਲੇ ਸਾਲ ਸਿਲੈਕਟ ਹੋਏ ਆ ਅਤੇ ਉਹਨਾਂ ਨੂੰ ਗਾਈਡੈਂਸ। Now I invite to Khushpreet, come on the stage. Once a day that I would pray for you, I'd go and misbehave just so you'd notice too. Sneaking looks up and down from across the room, and damn, what a hell of a view. I feel good. ਰਜੀਵ ਸ਼ਰਮਾ ਜੀ, ਧਨੋਵਾ ਜੀ, ਬਾਬਾ, ਕਿਉਂਕਿ ਕਦੀ ਵੀ ਇਹਨਾਂ ਨੇ ਐਜੂਕੇਸ਼ਨ ਨੂੰ ਆਮਦਨ ਦਾ ਜ਼ਰੀਆ ਨਹੀਂ ਬਣਾਇਆ। ਐਜੂਕੇਸ਼ਨ ਇੱਕ ਮਿਸ਼ਨ ਹੈ ਔਰ ਇੱਕ ਮਿਸ਼ਨ ਦੇ ਤੌਰ 'ਤੇ ਹੀ ਹਮੇਸ਼ਾ ਇਹਨਾਂ ਨੇ ਐਜੂਕੇਸ਼ਨ ਨੂੰ ਲਿਆ। ਕਿਸੇ ਇਨਸਾਨ ਦੀ ਪਰਖ ਉਦੋਂ ਹੁੰਦੀ ਹੈ ਜਦੋਂ ਕੋਈ ਔਖਾ ਸਮਾਂ ਸੁਸਾਇਟੀ ਦੇ ਵਿੱਚ ਆਉਂਦਾ ਅਤੇ ਉਸ ਵੇਲੇ ਉਹ ਇਨਸਾਨ ਕਿਸ ਤਰ੍ਹਾਂ ਵਿਚਰਦਾ, ਉਦੋਂ ਸਹੀ ਮਹੀਨੇ ਦੇ ਵਿੱਚ ਚੰਗੇ ਅਤੇ ਮਾੜੇ ਇਨਸਾਨਾਂ ਦਾ ਫਰਕ ਪਤਾ ਲੱਗਦਾ। ਕੋਵਿਡ ਦਾ ਸਮਾਂ ਆਇਆ, ਸਾਰੀ ਦੁਨੀਆ ਵਾਸਤੇ ਬਹੁਤ ਮਾੜਾ ਸਮਾਂ ਸੀ ਔਰ ਖਾਸ ਤੌਰ 'ਤੇ ਉਹਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਉਹਨਾਂ ਦੇ ਉਸ ਵੇਲੇ ਬਹੁਤ ਵੱਡੀ ਅਹਿਮੀਅਤ ਸੀ, ਇੱਕ ਸਿਹਤ ਸੇਵਾਵਾਂ ਦੀ ਅਤੇ ਇੱਕ ਐਜੂਕੇਸ਼ਨ ਸਿਸਟਮ ਦੀ। ਇਹੋ ਜਿਹੇ ਕੁਦਰਤੀ ਹਾਲਾਤ ਬਣ ਗਏ ਸਨ, ਬੇਵਸੀ ਹੋ ਗਈ ਸੀ ਪੇਰੈਂਟਸ ਦੀ ਕਿ ਬੜੇ ਲੋਕਾਂ ਨੇ ਆਪਣੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਹਟਾ ਕੇ ਫੀਸ ਨਾ ਦੇ ਸਕਣ ਕਰਕੇ ਉਸ ਵੇਲੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਏ ਸੀ। ਪਰ ਮੈਨੂੰ ਯਾਦ ਆ ਸੋਸ਼ਲ ਮੀਡੀਆ ਦੇ ਵਿੱਚ ਇੱਕ ਪੋਸਟ ਸੰਧੂ ਸਾਹਿਬ ਨੇ ਉਸ ਵੇਲੇ ਪਾਈ ਸੀ, ਉਹ ਹਮੇਸ਼ਾ ਚੀਜ਼ ਮੈਨੂੰ ਸਾਰੀ ਜ਼ਿੰਦਗੀ ਯਾਦ ਰਹੇਗੀ ਕਿ ਇਹਨਾਂ ਨੇ ਉਸ ਵੇਲੇ ਪੇਰੈਂਟਸ ਨੂੰ ਅਪੀਲ ਕੀਤੀ ਸੀ ਕਿ ਕਿਸੇ ਨੂੰ ਫੀਸ ਦੀ ਚਿੰਤਾ ਕਰਨ ਦੀ ਲੋੜ ਨਹੀਂ, ਕਿ ਸਾਡੇ ਸਕੂਲ ਦੇ ਨਾਲ ਜਿਹੜਾ ਵੀ ਬੱਚਾ ਜੁੜਿਆ ਹੋਇਆ ਉਹਦੇ ਮਾਂ ਪਿਓ ਫੀਸ ਦੇ ਸਕਣ ਨਾ ਦੇ ਸਕਣ, ਕਿਸੇ ਨੂੰ ਵੀ ਇਹਨਾਂ ਹਾਲਾਤਾਂ ਦੇ ਵਿੱਚ ਇਹ ਸੋਚਣ ਦੀ ਲੋੜ ਨਹੀਂ ਕਿ ਉਹਨਾਂ ਦਾ ਬੱਚਾ ਪੜ੍ਹੇਗਾ ਕਿਵੇਂ। ਅਤੇ ਅਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਬਿਨਾਂ ਫੀਸ ਤੋਂ ਦਿੰਦੇ ਰਹਾਂਗੇ ਅਤੇ ਨਾਲ ਦੀ ਨਾਲ ਸਟਾਫ ਨੂੰ ਵੀ ਭਰੋਸਾ ਦਿੱਤਾ ਕਿ ਜਿਹੜੇ ਵੀ ਮੇਰੇ ਆਪਣੇ ਸਾਧਨ ਹੈ ਉਹਨਾਂ ਦੇ ਨਾਲ ਸਟਾਫ ਨੂੰ ਵੀ ਭਰੋਸਾ ਕਿ ਉਹਨਾਂ ਨੂੰ ਜਿਹੜੀ ਉਹਨਾਂ ਦਾ ਤਨਖਾਹ ਆ ਉਹ ਵੀ ਅਸੀਂ ਨਾਲ ਦੀ ਨਾਲ ਦਿੰਦੇ ਰਹਾਂਗੇ। ਇਸ ਕਰਕੇ ਮੈਂ ਹਮੇਸ਼ਾ ਹੀ ਸੰਧੂ ਸਾਹਿਬ ਦੀ ਇਸ ਸਕੂਲ ਦੀ ਜਿਹੜੀ ਉਹ ਸੋਚ ਹੈ ਉਹਨੂੰ ਹਮੇਸ਼ਾ ਸਲਾਮ ਕਰ। ਤਕੜੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਸੇਵਾਵਾਂ ਦਿੰਦੇ ਰਹੋ। ਇਹਨਾਂ ਸ਼ੁਭਕਾਮਨਾਵਾਂ ਦੇ ਨਾਲ ਮੈਂ ਫਿਰ ਸਾਰੇ ਅੱਜ ਦੇ ਪ੍ਰੋਗਰਾਮ ਦੀ ਵਧਾਈ ਵਾਸਤੇ ਸਮੁੱਚੀ ਮੈਨੇਜਮੈਂਟ ਨੂੰ, ਸਟਾਫ ਨੂੰ, ਬੱਚਿਆਂ ਨੂੰ, ਪੇਰੈਂਟਸ ਨੂੰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
डॉक्टर दलजीत सिंह जी चीमा साहब साबका सिक्ख्या मंत्री पंजाब जिन्हों का इस स्कूल के उत्ते इस स्कूल की मैनेजमेंट के सिर के उत्ते हमेशा ही बहुत प्यार भरिया हथ रहा दिल दियां गहराइयां तों उन्हां दा धन्नवाद करदा कि उन्होंने अपने कीमती समय चो साढ़े छोटे जे सदे नूं प्रवान करके इत्थे पूरा लंबा समा जिहड़ा ओह हाजरी दित्ती है। और जिवें मेरे तों पहलां संधू साहब ने भी दस्सिया कि चीमा साहब की बहुत वड्डी देण है इस स्कूल नूं जिहनूं असीं भुला नहीं सकदे क्योंकि अपनी टैन्योर दे समय जदों इह सिक्ख्या मंत्री सीगे उदों भी इन्हां ने विशेष तौर ते इस स्कूल नूं 2 लाख रुपए की ग्रांट जिहड़ी है ਉਹ ਦੇ ਕੇ ਇੱਕ ਬਹੁਤ ਵਧੀਆ ਲਾਇਬ੍ਰੇਰੀ ਜਿਹੜੀ ਹੈ ਉਹ ਇਸ ਸਕੂਲ ਲਈ ਤਿਆਰ ਕਰਵਾਈ ਸੀ। ਔਰ ਇਸ ਤੋਂ ਸਾਹਿਬ ਦਾ ਧੰਨਵਾਦ, ਸਾਰੇ ਪੇਰੈਂਟਸ ਦਾ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਦੇਖੋ ਜੀ, ਐਨੂਅਲ ਫੰਕਸ਼ਨ ਹੋ ਗਿਆ ਖਤਮ ਅਤੇ 12:30 ਵਜੇ ਐਨੂਅਲ ਫੰਕਸ਼ਨ ਖਤਮ ਹੋ ਗਿਆ। ਤੁਹਾਨੂੰ ਸਾਰੇ ਪਰ ਆਪਣੇ ਘਰ ਜਾ ਰਹੇ ਹਾਂ ਅਤੇ ਹੁਣ ਅਸੀਂ ਵੀ ਨਿਕਲਦੇ ਹਾਂ, 10-15 ਮਿੰਟ 'ਚ ਨਿਕਲਦੇ ਹਾਂ। ਹੁਣ ਇੱਥੇ ਦੇਖ ਲੈਂਦੇ ਕਿਆ ਕਿਆ ਚੱਲ ਰਿਹਾ ਹੋਰ ਪ੍ਰੋਗਰਾਮ। ਭੰਗੜਾ ਬਹੁਤ ਵਧੀਆ ਸੀਗਾ ਅਤੇ ਭੰਗੜਾ ਵੀ ਬਹੁਤ ਵਧੀਆ ਸੀਗਾ ਇੱਥੇ ਜਿਹੜਾ ਭੰਗੜਾ ਪਾਇਆ ਸੀਗਾ ਅਤੇ ਉਸ ਤੋਂ ਗਿੱਧਾ ਵੀ ਪਾਇਆ ਸੀ ਉਹਨਾਂ ਨੇ। ਗਿੱਧਾ ਵੀ ਬਹੁਤ ਵਧੀਆ ਸੀਗਾ, ਮਤਲਬ ਜਿਨ੍ਹਾਂ ਨੇ ਵੀ ਬੱਚੇ ਨੇ ਮਤਲਬ ਫੰਕਸ਼ਨ ਕੀਤਾ ਅਟੈਂਡ ਬਹੁਤ ਵਧੀਆ ਸੀਗਾ। ਡਾਂਸ ਵੀ ਬਹੁਤ ਵਧੀਆ ਸੀਗਾ ਜਿਹੜੇ ਬੱਚੇ ਕਰ ਰਹੇ ਸੀਗੇ। ਤੁਹਾਨੂੰ ਦੱਸਦੇ ਹਾਂ ਹਾਲੇ ਤੱਕ ਕਿਆ ਅੱਗੇ ਦਾ ਸੀਨ ਹੁੰਦਾ। ਹੁਣ ਪ੍ਰੋਗਰਾਮ ਹੋ ਗਿਆ ਖਤਮ, ਹੁਣ ਅਸੀਂ ਬਾਜ਼ਾਰ 'ਚ ਘੁੰਮਦੇ, ਗੇੜੀ ਛੇੜੀ ਮਾਰਦੇ ਹਾਂ। ਤੁਹਾਨੂੰ ਬਾਜ਼ਾਰ 'ਚ ਪੂਰਾ ਵਿਊ ਦੱਸਦੇ ਹਾਂ। ਆਹ ਦੇਖੋ ਜੀ, ਹੁਣ ਅਸੀਂ ਰੋਪੜ ਤੋਂ ਆ ਗਏ ਹਾਂ, ਭੱਠਾ ਸਾਹਿਬ ਪਹੁੰਚੇ। ਹੁਣ ਭੱਠਾ ਸਾਹਿਬ ਪੈਦਲ ਜਾ ਰਹੇ ਹਾਂ, 10 ਮਿੰਟ ਦਾ ਰਸਤਾ ਹੈ, ਅੱਗੇ ਚੱਲਦੇ ਪੈਦਲ ਹੀ, ਹਲੇ ਤੁਹਾਨੂੰ ਸਿੱਧਾ ਘਰ ਮਿਲਦੇ ਆ। ਹੈਲੋ ਗਾਇਜ਼, ਬਾਈ ਕੀ ਹਾਲ ਚਾਲ? ਫਾਈਨਲ ਹੁਣ ਅਸੀਂ ਫ੍ਰੀ ਹੋਏ ਹਾਂ ਇਸ ਟਾਈਮ। ਹੁਣ ਮੈਂ ਦੁੱਧ ਪੀ ਰਿਹਾ ਰਾਤ ਨੂੰ 11 ਵਜੇ। ਅਤੇ ਹੁਣ ਮੇਰਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਕਰੋ। ਅੱਜ ਅਸੀਂ ਗਏ ਸੀ ਦਸਮੇਸ਼ ਸਕੂਲ ਜਿੱਥੇ ਐਨੂਅਲ ਫੰਕਸ਼ਨ ਹੋਇਆ ਸੀਗਾ ਅਤੇ ਛੋਟੇ ਛੋਟੇ ਬੱਚੇ ਡਾਂਸ ਕਰ ਰਹੇ ਸੀਗੇ। ਅਸੀਂ ਪੂਰਾ ਦਿਖਾਇਆ ਅਤੇ ਡਾਂਸ ਵਧੀਆ ਕੀਤਾ। ਹੁਣ ਅਸੀਂ ਫਾਈਨਲ ਐਡਿਟਿੰਗ ਕੀਤਾ, ਹੁਣ ਦੁੱਧ ਪੀ ਰਿਹਾ। ਓਕੇ ਬਾਈ, ਹੁਣ ਤੁਹਾਨੂੰ ਅਸੀਂ ਨੈਕਸਟ ਵਲੌਗ 'ਚ ਮਿਲੂਗਾ।